ਉਹ ਸਮਾਨ ਸਿੱਟਿਆ ਖੂਹਾਂ ਦੇ ਵਿੱਚ ਭਾਂਡੇ ਭੂੰਡੇ ਵੀ ਸ਼ਾਇਦ ਮੁੰਡਿਆਂ ਵਾਂਗੂ ਤਾਂ ਤੱਕ ਕੱਢ ਲਾਂਗੇ ਬਾਹਰ ਅਸੀਂ ਅਤੇ ਅਸੀਂ ਤੁਰ ਪਿਆ ਫਿਰ ਇੱਕ ਮੁਸਲਮਾਨ ਲੋਕਾਂ ਨੂੰ ਮੁਸਲਮਾਨ ਦੀ ਨਾ ਮਰੇ ਪਏ ਆਦਮੀਆਂ ਦੇ ਆਏ ਤੜਾ ਲੱਗੀ ਤੜਾ ਲੱਗੀ ਤੜਾ ਲੱਗੀ ਤੜਾ ਇੱਦਾਂ ਲੱਗੀ ਹੋਈ ਤੜਾ ਆਦਮੀ ਦੀ ਏਡੇ ਉੱਤੇ ਪੈਸੇ ਆਏ ਫੁੱਲੇ ਇਹ ਰਾਜ ਤੁਸੀਂ ਵਹਿੰਦੇ ਆਏ ਹੋ ਸਾਰੇ ਮੰਦਰ ਵਹਿੰਦੇ ਆਏ ਪਾਣੀ ਬਦਬੂ ਮਾਰਦਾ ਸੀ ਲੂ ਲੂ ਪਾਣੀ ਹੋਇਆ ਸੀ ਪਾਣੀ ਬੜਾ ਖਰਾ ਸੀ ਮੀਂਹ ਬੜਾ ਪਿਆ ਉਦੋਂ ਅਸੀਂ ਰੋਂਦੇ ਸੀ ਰੋਂਦੇ ਸੀ ਬੜੀ ਮਾਰੀ ਕੱਚੇ ਖੂਹਾਂ ਦੇ ਰਾਗ ਚਿੰਗਾਟ ਮੁੱਕੇ ਖਾਡੇ ਖੂਦੀਆਂ ਬਿਕਰੀਆਂ ਖਿੰਡ ਗਈਆਂ ਕੱਚੇ ਖੂਹਾਂ ਦੇ ਰਾਗ ਚਿੰਗਾਟ ਮੁੱਕੇ ਖਾਡੇ ਖੂਦੀਆਂ ਬਿਕਰੀਆਂ ਖਿੰਡ ਗਈਆਂ ਪਾਣੀ ਭਰਦਿਆਂ ਭਰਦਿਆਂ ਜੀਵ ਕੀ ਹਿੱਕੇ ਪਿੰਡ ਦੀਆਂ ਪਿੰਡੋ ਪਿੰਡ ਗਈਆਂ ਲਿਸ਼ਕਾਂ ਮਾਰਦੀ ਕਾਦਮ ਪੰਜੇਬ ਦਾਤੇ ਲਿਸ਼ਕਾਂ ਮਾਰਦੀ ਕਾਦਮ ਪੰਜੇਬ ਦਾਤੇ ਛਮਾ ਛਮ ਛਨਕਾਰ ਦਾ ਰੱਬ ਰਾਖਾ ਸਿੰਨੀ ਪਿੰਨੀ ਪੰਜਾਬ ਦੀਏ ਧਰਤੀ ਨੀ ਫੁੱਲਾਂ ਪਰੀ ਬਹਾਰ ਦਾ ਰੱਬ ਰਾਖਾ ਅਸਲਾਮ ਵਾਲੇਕੁਮ ਸਤਿ ਸ਼੍ਰੀ ਅਕਾਲ ਪ੍ਰਣਾਮ ਇੱਕ ਵਾਰੀ ਫਿਰ ਤੁਹਾਡੇ ਨਾਲ ਤੁਹਾਡਾ ਮਿੱਤਰ ਖਿਆਮ ਚੌਹਾਨ ਔਰ ਅਸੀਂ ਇਸ ਵੇਲੇ ਬੈਠੇ ਹਾਂ ਜੀ ਜ਼ਿਲ੍ਹਾ ਸਾਹੀਵਾਲ ਦੇ ਪਿੰਡ ਮੀਰਦਾਦ ਮਾਫੀ ਦੇ ਵਿੱਚ ਸਾਡੇ ਨਾਲ ਇੱਕ ਬਜ਼ੁਰਗ ਮੌਜੂਦ ਨੇ ਇਹਨਾਂ ਨਾਲ ਅਸੀਂ ਗੱਲਬਾਤ ਕਰਨੇ ਹਾਂ 1947 ਦੇ ਹਵਾਲੇ ਨਾਲ ਅਸੀਂ ਇਹਨਾਂ ਨਾਲ ਗੱਲਬਾਤ ਕਰਨੇ ਹਾਂ ਅਤੇ ਇਹਨਾਂ ਕੋਲੋਂ ਪੁੱਛਦੇ ਹਾਂ ਕਿ ਇਹਨਾਂ ਨੇ ਕੀ ਕੁਝ ਵੇਖਿਆ ਅਤੇ ਨਾਲੇ ਇਹਨਾਂ ਦਾ ਪੂਰਾ ਤਾਰੁਫ ਲੈਂਦੇ ਹਾਂ ਇਹਨਾਂ ਬਾਰੇ ਵੀ ਜਾਣਕਾਰੀ ਲੈਂਦੇ ਹਾਂ ਬਾਬਾ ਜੀ ਜੀ ਤੁਹਾਡਾ ਨਾਂ ਕੀ ਹੈ ਮੇਰਾ ਨਾਮ ਗੁਲਾਮ ਰਸੂਲ ਹੈ ਬਾਪ ਦਾ ਨਾਮ ਜਾਨ ਅਹਿਮਦ ਹੈ ਔਰ ਦਾਦਾ ਜੀ ਦਾ ਨਾਂ ਹਾਜੀ ਅਲਾਹੀ ਬਖਸ਼ ਹਾਜੀ ਅਲਾਹੀ ਬਖਸ਼ ਹਾਂਜੀ ਬਾਬਾ ਜੀ ਆਪਣੀ ਬਰਾਦਰੀ ਕਿਹੜੀ ਹੈ ਅਰਾਈ ਹੈ ਜੀ ਅਰਾਈ ਅੱਛਾ ਨਾਲ ਲੱਗਦੇ ਸਾਨੂੰ ਇਹ ਦੱਸੋ ਵੀ ਤੁਹਾਡੀ ਇਸ ਵੇਲੇ ਉਮਰ ਕਿੰਨੀ ਹੈ ਮੇਰੀ ਉਮਰ ਹੈਗੀ ਆ ਸੰਨ 1937 ਦੀ ਪੈਦਾਇਸ਼ ਆ ਅਤੇ ਹੁਣ 82-83 ਸਾਲ ਦੀ ਉਮਰ ਹੋਊਗੀ 82-83 ਸਾਲ ਹਾਂਜੀ ਬਾਬਾ ਜੀ ਆਪਣਾ ਪਿਛਲਾ ਪਿੰਡ ਕਿਹੜਾ ਸੀ ਬਾਕਰਵਾਲਾ ਬਾਕਰਵਾਲਾ ਹਾਂਜੀ ਤਹਿਸੀਲ ਜ਼ੀਰਾ ਤਹਿਸੀਲ ਜ਼ੀਰਾ ਜ਼ਿਲ੍ਹਾ ਫਿਰੋਜ਼ਪੁਰ ਜ਼ਿਲ੍ਹਾ ਫਿਰੋਜ਼ਪੁਰ ਹਾਂਜੀ ਅੱਛਾ ਸਾਨੂੰ ਇਹ ਦੱਸੋ ਵੀ ਬਾਕਰ ਵਾਲੇ ਦੇ ਆਸ ਪਾਸ ਦੇ ਪਿੰਡ ਆਲੇ ਦੁਆਲੇ ਦੇ ਪਿੰਡ ਕਿਹੜੇ ਸੀ ਅਮੀਵਾਲਾ ਹਾਂ ਪੰਡੋਰੀ ਹਾਂ ਮੌਜਗੜ ਵਾਹ ਅਤੇ ਪਛਾੜੀਆਂ ਹਾਂ ਮੇਰੀ ਮਾਸੀ ਰਹਿੰਦੀ ਸੀ ਪੰਡੋਰੀ ਚ ਮਾਸੀ ਰਹਿੰਦੀ ਸੀ ਉਹਨਾਂ ਕੋਲ ਵੀ ਆਉਣ ਜਾਣ ਹੁੰਦਾ ਸੀ ਕਿਤੇ ਕਿਤੇ ਅੱਛਾ ਅੱਛਾ ਸਾਨੂੰ ਇਹ ਦੱਸੋ ਜਿਹੜਾ ਤੁਹਾਡਾ ਪਿੰਡ ਸੀ ਹਾਂਜੀ ਇਹਦੇ ਵਿੱਚ ਕਿਹੜੀ ਕਿਹੜੀ ਬਰਾਦਰੀਆਂ ਰਹਿੰਦੀਆਂ ਸੀ ਉੱਥੇ ਤਾਂ ਜ਼ਿਆਦਾ ਅਰਾਈ ਰਹਿੰਦੇ ਸੀ ਅਰਾਈ ਅਰਾਈ ਰਹਿੰਦੇ ਸੀ ਬਾਲੇ ਅਰਾਈ ਸੀ ਬਾਲੇ ਅਰਾਈ ਸੀ ਹਾਂ ਹਾਂ ਨੰਬਰ ਜਬੂਤਾਂ ਦਾ ਘਰ ਇੱਕੋ ਸੀ ਆ ਰਹਿਮ ਅਤੇ ਜਬੂਤ ਦਾ ਬਾਪ ਦਾ ਨਾਂ ਸੀ ਉਮਰਦੀਨ ਉਹ ਰਾਜਪੂਤ ਸੀ ਆ ਅੱਛਾ ਉਮਰਦੀਨ ਰਾਜਪੂਤ ਸੀ ਜੀ ਬਾਕੀ ਬਾਲੇ ਅਰਾਈ ਸੀ ਉਸ ਪਿੰਡ ਵਿੱਚ ਬਾਲੇ ਅਰਾਈ ਇੱਕ ਪਾਸੇ ਨਾ ਪਿੰਡ ਦੇ ਕੁਤਬਲ ਦੇ ਪਾਸੇ ਥੋੜ੍ਹੇ ਘਰ 'ਚ ਸੀ ਚੂੜਿਆਂ ਦੇ ਚੂੜਿਆਂ ਦੇ ਅੱਛਾ ਹਾਂ ਥੋੜ੍ਹੇ ਘਰ ਸੀ 15-20-25 ਘਰ ਹੋਣਗੇ ਸਾਡੇ ਉਹ ਕੰਮ ਕਰਦੇ ਹੁੰਦੇ ਸੀ ਜ਼ਿਮੀਦਾਰ ਨਾ ਸਾਡੇ ਨਾਲ ਨੌਕਰ ਸਾਂਝੀ ਹਿੱਸੇਦਾਰ ਹੁੰਦੇ ਸੀ ਉਹਨਾਂ ਨੇ ਜ਼ਿਮੀਦਾਰਾਂ ਦੇ ਕੰਮ ਕੁੰਮ ਕਰਨੇ ਰਲਾਵਾਂ ਨਾਲ ਰਲਾਵੇ ਰੋਟੀ ਖਵਾਉਣੀ ਉਹਨਾਂ ਨੂੰ ਸਾਡੇ ਆਮ ਖੂਹ ਸੀਗੇ ਖੂਹ ਸੀ ਨਹਿਰ ਲੰਘਦੇ ਕੋਲ ਪਾਣੀ ਸਾਡੇ ਪਾਣੀ ਨਹਿਰ ਨਹੀਂ ਲੱਗਦਾ ਸੀਗਾ ਅਤੇ ਪਾਣੀ ਲੱਗਦਾ ਸੀ ਖੂਹਾਂ ਦਾ ਖੂਹਾਂ ਦਾ ਪਾਣੀ ਹਾਂਜੀ ਖੂਹ ਸਾਡੇ ਯੋਗਾ ਹੁੰਦੀਆਂ ਸੀ ਸਾਡੇ ਕਈ ਕਈਆਂ ਖੂਹਾਂ 'ਚ
ਸਾਡੇ ਪਿੰਡ ਸਕੂਲ ਕੋਈ ਨਹੀਂ ਸੀ ਮੈਂ ਸਾਡੇ ਪਿੰਡ ਚੜ੍ਹਦੇ ਪਾਸੇ ਸੀ ਅਮੀਵਾਲਾ ਉੱਥੇ ਪੜ੍ਹਦਾ ਸੀ ਮੈਂ ਅੱਛਾ ਪੜ੍ਹਦੇ ਸੀ ਤੁਸੀਂ ਪੜ੍ਹਦਾ ਸੀ ਮੈਂ ਲੇਕਿਨ ਜੇਲ ਇੰਨਾ ਹੈ ਨਹੀਂ ਸੀ ਅਤੇ ਮੈਂ ਕਮਜ਼ੋਰ ਹੋ ਗਿਆ ਸੀ ਪਹਿਲੀ ਦੂਜੀ ਤੀਜੀ ਪੜ੍ਹਦਾ ਸੀ ਉੱਥੇ ਹਟ ਕੇ ਆਇਆ ਸੀ ਇੱਥੇ ਪਾਕਿਸਤਾਨ ਸੀ ਆਪਾਂ ਆਏ 1947 'ਚ ਅਤੇ ਪਹਿਲੀ 'ਚ ਮੈਂ ਦਾਖਲ ਹੋਇਆ ਇੱਥੇ ਆਣ ਕੇ ਉੱਥੇ ਦੂਜੀ ਸੀ ਪਰ ਇੱਧਰ ਪਹਿਲੀ 'ਚ ਦਾਖਲ ਹੋਇਆ ਹਾਂ ਕਮਜ਼ੋਰ ਸੀ ਮੈਂ ਡਲਾਇਆ ਠੀਕ ਹੈ ਤੁਹਾਡੇ ਸਕੂਲ ਦੇ ਵਿੱਚ ਜਿਹੜੇ ਮਾਸਟਰ ਪੜ੍ਹਾਉਂਦੇ ਸੀ ਅਮੀਵਾਲਾ ਪਿੰਡ ਸੀ ਅਮੀਵਾਲਾ ਸੀ ਅਮੀਵਾਲਾ ਅਮੀਵਾਲੇ 'ਚ ਜਿਹੜੇ ਤੁਹਾਡੇ ਮਾਸਟਰ ਪੜ੍ਹਾਉਂਦੇ ਸੀ ਉਹ ਮੁਸਲਮਾਨ ਸੀ ਜਾਂ ਸਿੱਖ ਵੀ ਹੈ ਸੀ ਸਿੱਖ ਹਿੰਦੂ ਵੀ ਕੋਈ ਹੈ ਸੀ ਦੋ ਮਾਸਟਰ ਸੀ ਦੋਨੇ ਮੁਸਲਮਾਨ ਸੀ ਉਹਨਾਂ ਦੇ ਨਾਂ ਯਾਦ ਹੈ ਤੁਹਾਨੂੰ ਇੱਕ ਦਾ ਨਾਂ ਅਬਦਰਮਾਨ ਸੀ ਅਤੇ ਦੂਜੇ ਦਾ ਨਾਂ ਯਾਦ ਨਹੀਂ ਅੱਛਾ ਸਾਡੇ ਪਿੰਡ ਦੇ ਲਹਿੰਦੇ ਪਾਸੇ ਸੀ ਢੋਲੇਵਾਲਾ ਢੋਲੇਵਾਲਾ ਢੋਲੇ ਹਾਂਜੀ ਸਦਰ ਦੀਨ ਦਾ ਕਿੰਨੀਆਂ ਜਮਾਤਾਂ ਦਾ ਸਕੂਲ ਸੀ ਜੀ ਉੱਥੇ ਚੌਂ ਜਮਾਤਾਂ ਦਾ ਚੌਂ ਜਮਾਤਾਂ ਦਾ ਹਾਂਜੀ ਉਦੋਂ ਪ੍ਰਾਇਮਰੀ ਚੌਂ ਜਮਾਤਾਂ ਦੀ ਹੁੰਦੀ ਸੀ ਹਾਂ ਚੌਂ ਜਮਾਤਾਂ ਦੀ ਇੱਥੇ ਵੀ ਚੌਂ ਜਮਾਤਾਂ ਹੁੰਦੀ ਸੀ ਅੱਛਾ ਮਾਸਟਰ ਆਏ ਨਾ ਚੌਂ ਜਮਾਤਾਂ ਰਹੀ ਇੱਥੇ ਮੈਂ ਚਾਰ ਜਮਾਤਾਂ ਪਿੰਡ 'ਚ ਕੀਤੀਆਂ ਉਦੋਂ ਪ੍ਰਾਇਮਰੀ ਚੌਂ ਜਮਾਤਾਂ ਸੀ ਫਿਰ ਮੈਂ ਚਲਾ ਗਿਆ ਹੜੱਪੇ ਛੇਵੀਂ ਸੱਤਵੀਂ ਅੱਠਵੀਂ ਮੈਂ ਹੜੱਪੇ ਕੀਤੀ ਆ ਤੇ ਦਸਵੀਂ ਕੀਤੀ ਸਾਹਿਬਾਲ ਗੌਰਮੈਂਟ ਹਾਈ ਸਕੂਲ ਚ ਸਾਹਿਬਾਲ ਠੀਕ ਹੈ ਹਾਂਜੀ ਠੀਕ ਹੈ ਹਾਂਜੀ ਬਾਕਰਵਾਲਾ ਤੁਸੀਂ ਰਹਿੰਦੇ ਸੀ ਹਾਂਜੀ ਕਦੇ ਕੁ ਉਸ ਇਲਾਕੇ 'ਚ ਸਿੱਖਾਂ ਜਾਂ ਹਿੰਦੂਆਂ ਦਾ ਆਉਣ ਜਾਣ ਵੀ ਹੋਇਆ ਸੀ ਉਸ ਦੌਰਾਨ ਬਹੁਤ ਹੀ ਘੱਟ ਸੀ ਯਾਰ ਲੇਕਿਨ ਅਸੀਂ ਗੱਡੇ ਦੋ ਬਣਾਏ ਨਵੇਂ ਉਹ ਬਣਾਏ ਸੀ ਤਲਵੰਡੀ ਦੇ ਸਿੱਖ ਆਏ ਸੀਗੇ ਸਾਡੇ ਘਰ ਬਹਿ ਕੇ ਨਾ ਸਾਡੇ ਜੌੜੀਆਂ 'ਚ ਮਕਾਨਾਂ 'ਚ
ਉਹ ਬਣਾ ਕੇ ਗਿਆ ਗੱਡੇ ਕੱਢਾ ਚਾਲੂ ਹੋ ਗਿਆ ਸੀ ਇੱਕ ਚਾਲੂ ਨਹੀਂ ਸੀ ਹੋਇਆ ਨਵੇਂ ਗੱਡੇ ਤੋਂ ਬਣਾਏ ਉਹ ਗੱਡੇ ਬਣਾਉਣ ਦੇ ਕਾਰੀਗਰ ਸੀ ਬੜੇ ਕਾਰੀਗਰ ਸੀ ਉਹ ਇਹ ਕਿਹੜੇ ਪਿੰਡੋਂ ਆਏ ਸੀ ਉਹ ਆਏ ਸੀ ਇਹ ਤਲਵੰਡੀਓਂ ਤਲਵੰਡੀਓਂ ਹਾਂ ਅੱਛਾ ਉਹ ਫਿਰ ਤੁਹਾਡੇ ਕੋਲ ਹੀ ਬਹਿ ਕੇ ਉਹਨਾਂ ਨੇ ਗੱਡੇ ਬਣਾਏ ਹਾਂਜੀ ਅੱਛਾ ਲੱਕੜ ਵਾਲੀ ਆਪ ਵੀ ਸੀ ਲੋਹਾ ਲਿਆ ਕੇ ਦਿੱਤਾ ਸੀ ਕੁੱਟ ਕੁੱਟ ਕੇ ਬਣਾਇਆ ਉਹਨਾਂ ਨੇ ਅੱਛਾ ਉਸ ਜ਼ਮਾਨੇ 'ਚ ਗੱਡੇ ਦੀ ਜ਼ਰੂਰਤ ਹੁੰਦੀ ਸੀ ਬੜੀ ਜੀ ਜਿਵੇਂ ਅੱਜ ਗੱਡੀ ਦੀ ਜ਼ਰੂਰਤ ਹੈ ਉਦੋਂ ਗੱਡੇ ਦੀ ਜ਼ਰੂਰਤ ਸਾਡੇ ਗੱਡੇ ਮਰਬੇ ਗੱਡਿਆਂ ਦੇ ਮਰਬੇ ਅਸੀਂ ਹਾਂਜੀ ਠੀਕ ਹੈ ਠੀਕ ਹੈ ਗੱਡਿਆਂ 'ਤੇ ਜਿਹੜੀ ਜਿਨਸ ਲੈ ਕੇ ਜਾਣੀ ਹੁੰਦੀ ਸੀ ਸ਼ਹਿਰ ਉਹ ਵੀ ਗੱਡਿਆਂ 'ਤੇ ਲੈ ਕੇ ਜਾਣੀ ਹੁੰਦੀ ਸੀ ਉਹ ਹੈਗੇ ਸੀ ਵਪਾਰੀ ਪਿੰਡ 'ਚ ਸਾਡੇ ਪਿੰਡ ਹਿੰਦੂ ਸਿੱਖ ਕੋਈ ਨੀ ਸੀਗਾ ਤੇ ਚੂੜਿਆਂ ਦਾ ਮਹੱਲਾ ਇੱਕ ਪਾਸੇ ਹੈਗਾ ਸੀ ਪਿੰਡ ਦੇ 25-30 ਘਰ ਤੁਸੀਂ ਦੱਸੇ ਉਹਨਾਂ ਦੇ ਨਹੀਂ 15-20 ਘਰ ਸੀ 15-20 ਘਰ ਉਹ ਜ਼ਿਮੀਦਾਰਾਂ ਦੇ ਰਲਾਵੇਂ ਸੀ ਹਾਂਜੀ ਸਾਡੇ ਸਾਂਝੀ ਸਿੱਧਾ ਰਹਿੰਦੇ ਸੀ ਠੀਕ ਸਾਡੇ ਨੌਕਰ ਹੁੰਦੇ ਸੀ ਉਹ ਠੀਕ ਅੱਛਾ ਹਾਜੀ ਸਾਹਿਬ ਸਾਨੂੰ ਇਹ ਦੱਸੋ ਕਿੰਨੇ ਦਿਨ ਪਹਿਲੇ ਤੁਸੀਂ ਸੁਣਨਾ ਸ਼ੁਰੂ ਕਰਤਾ ਵੀ ਪਾਕਿਸਤਾਨ ਬਣਦਾ ਪਿਆ ਤੇ ਇੱਥੋਂ ਉੱਠ ਕੇ ਜਾਣਾ ਹੈ ਰੋਲਾ ਜਿਹਾ ਸ਼ੁਰੂ ਹੋ ਗਿਆ ਰਮਜ਼ਾਨ ਸੀ ਜਾਂ ਮਹੀਨਾ ਸੀ ਆ ਠੀਕ ਹੈ ਅਤੇ ਸੁਣਿਆ ਵੀ 27ਵੇਂ ਰੋਜ਼ੇ ਨਾ ਐਲਾਨ ਹੋਇਆ ਵੀ ਅਸੀਂ ਇੱਥੋਂ ਉੱਠ ਕੇ ਚਲੇ ਜਾਣਾ ਚਲੇ ਜਾਣਾ ਹਾਂ ਠੀਕ ਅਸੀਂ ਪੜ੍ਹੀ ਜਾ ਬਸ ਪੜ੍ਹੀ ਡਰਦਾਂ ਡਰਦਾਂ ਇਸ ਪਾਸੇ ਹਮਲੇ ਹੁੰਦੇ ਹੁੰਦੇ ਸੀਗੇ ਤਲਵੰਡੀ ਜੇ ਵਿੱਚ ਸਿੱਖਾਂ ਨੇ ਹਮਲਾ ਕੀਤਾ ਲੋਕਾਂ ਨੂੰ ਬਹੁਤ ਮਾਰਤਾ ਉੱਥੇ ਅਤੇ ਸਾਨੂੰ ਕਹਿੰਦੇ ਵੀ ਤੁਸੀਂ ਇੱਥੋਂ ਚਲੇ ਜਾਣਾ ਹੁਣ ਅਸੀਂ ਈਦ ਪੜ੍ਹੀ ਰੋਜ਼ਿਆਂ ਵਾਲੀ ਈਦ ਉਲ ਫਿਤਰ ਫਿਰ ਅਸੀਂ ਉੱਠ ਕੇ ਐਨ ਆ ਗਏ ਹਾਂ ਪਾਕਿਸਤਾਨ ਵੱਲ ਨੂੰ ਰੋਜ਼ਿਆਂ ਦੇ ਵਿੱਚ ਹੀ ਸੁਣਨਾ ਸ਼ੁਰੂ ਕੀਤਾ ਸੀ ਉਦੋਂ ਪਹਿਲੇ ਰੌਲਾ ਪੈ ਗਿਆ ਸੀ ਕਿ ਇੱਥੋਂ ਨਹੀਂ ਨਹੀਂ ਪਹਿਲਾਂ ਨਹੀਂ ਸੁਣਿਆ ਰੋਜ਼ਿਆਂ ਵਿੱਚ ਜਦੋਂ ਪਾਕਿਸਤਾਨ ਬਣਿਆ ਕਿਤੇ 10-11 ਅਗਸਤ ਸੀ ਰੋਜ਼ਿਆਂ ਦੇ ਵਿੱਚ ਆ ਕੋਈ 27ਵਾਂ ਰੋਜ਼ਾ ਸੀ ਆ ਅਤੇ ਅਸੀਂ ਫਿਰ ਕੋਈ ਸਮਾਨ ਸਿੱਟਿਆ ਖੂਹਾਂ ਦੇ ਵਿੱਚ ਭਾਂਡੇ ਭੂੰਡੇ ਵੀ ਸ਼ਾਇਦ ਮੁੜਿਆ ਤਾਂ ਕੱਢ ਲਾਂਗੇ ਬਾਹਰ ਅਸੀਂ ਅਤੇ ਅਸੀਂ ਤੁਰ ਪਿਆ ਫਿਰ ਅੱਛਾ ਇਹ ਦੱਸੋ ਬਜ਼ੁਰਗਾਂ ਨੇ ਇਹ ਤੁਸੀਂ ਵੱਡਿਆਂ ਕੋਲੋਂ ਸੁਣਿਆ ਹੋਣਾ ਵੀ ਹੁਣ ਇੱਥੋਂ ਨਿਕਲਣਾ ਹੈ ਆਪਾਂ ਹਾਂ ਇੱਥੋਂ ਉੱਠ ਜਾਣਾ ਹੈ ਹਾਂ ਜਿਸ ਲਈ ਗੱਲ ਹੁੰਦੀ ਸੀ ਤਾਂ ਲੋਕ ਪਰੇਸ਼ਾਨ ਤਾਂ ਹੁੰਦੇ ਹੋਣਗੇ ਪਰੇਸ਼ਾਨ ਇੱਦਾਂ ਸੀ ਵੀ ਪਤਾ ਨਹੀਂ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ ਇੱਥੋਂ ਚਲੇ ਤੁਰ ਪਿਆ ਸੀ ਢੋਲੇਵਾਲ ਵੱਲ ਨੂੰ ਤੁਰੇ ਤੁਸੀਂ ਢੋਲੇਵਾਲ ਨੂੰ ਢੋਲੇਵਾਲ ਵੱਲ ਨੂੰ ਠੀਕ ਹੈ ਇਹ ਹਾਜ਼ਰ ਸਰਦੀਨ ਸਾਡੇ ਕਾਫਲੇ ਦਾ ਰਹਿਨਵਾਸ ਸੀਗਾ ਹਾਜ਼ਰ ਸਰਦੀਨ ਢੋਲੇਵਾਲੀਆ ਕੀ ਨਾਂ ਸੀ ਉਹਦਾ ਹਾਜੀ ਸਦਰਦੀਨ ਹਾਜੀ ਸਦਰਦੀਨ ਢੋਲੇਵਾਲੀਆ ਉਸ ਕਾਫਲੇ ਨੂੰ ਲੈ ਕੇ ਆ ਰਿਹਾ ਸੀ ਉਹ ਲੈ ਕੇ ਆ ਰਿਹਾ ਸੀ ਠੀਕ ਹੈ ਹਾਂ ਠੀਕ ਹੈ ਅੱਛਾ ਉੱਥੋਂ ਪਿੰਡੋਂ ਨਿਕਲੇ ਤੁਸੀਂ ਅਤੇ ਫਿਰ ਢੋਲੇਵਾਲ ਨੂੰ ਗਏ ਹਾਂ ਢੋਲੇਵਾਲ ਬੈਠੇ ਜਾਂ ਅਗਾਂਹ ਟੁਰ ਗਏ ਗਾਂਹ ਟੁਰ ਗਏ ਉਹ ਸਾਡੇ ਕਾਫਲੇ ਦਾ ਰਹਿਨਮਾਈ ਲੀਡਰ ਸਮਝੋ ਵੱਡਾ ਲੀਡਰ ਸੀ ਢੋਲੇਵਾਲੀ ਹਾਜੀ ਸਦਰਦੀਨ ਸੀ ਉਹ ਵੀ ਅਰਾਈ ਸੀ ਉਹ ਵੀ ਅਰਾਈ ਸੀ ਠੀਕ ਹੈ ਸਾਨੂੰ ਅਸਲ 'ਚ ਉਹ ਲੈ ਕੇ ਆਇਆ ਠੀਕ ਹੈ ਫਿਰ ਤੁਸੀਂ ਉੱਥੋਂ ਟੁਰਦੇ ਰਹੇ ਜਾਂ ਰਾਹ 'ਚ ਕਿਤੇ ਬਹਿ ਗਏ ਆ ਕੇ ਉਹ ਰਾਹ ਕਈ ਥਾਂ ਬਹਿੰਦੇ ਰਹੇ ਹਾਂ ਅਤੇ ਪਾਕਿਸਤਾਨ ਪਹੁੰਚਦੇ ਪਹਿਲਾਂ ਰਾਹ ਜਿੱਥੇ ਅਸੀਂ ਬੈਠੇ ਸੀ ਨਾ ਉੱਥੇ ਮੀਂਹ ਬੜੇ ਪਏ ਲੋਕਾਂ ਨੇ ਗੱਡੀਆਂ ਦੇ ਪਹੀਏ ਬਾਲ ਬਾਲ ਕੇ ਬਾਲੇ ਅੱਛਾ ਗਰਮੀ ਦਾ ਮਹੀਨਾ ਸੀ ਉਹਦਾ ਅਤੇ ਮੀਂਹ ਬੜੇ ਪਏ ਉਦੋਂ ਬਾਰਿਸ਼ਾਂ ਬਹੁਤ ਹੋਈਆਂ ਗੱਡੀਆਂ ਦੇ ਪਹੀਏ ਪਾੜ ਪਾੜ ਕੇ ਬਾਲਣਾ ਸ਼ੁਰੂ ਕਰ ਹਾਂ ਬਲ ਵੀ ਆਈ ਨਹੀਂ ਸੀ ਆ ਅੱਛਾ ਜਿਹੜੇ ਮਹੀਆਂ ਸੀਗੀਆਂ ਪਸ਼ੂ ਬਹੁਤ ਛੱਡਦੇ ਅਸੀਂ ਰੋਟੀ ਟੁੱਕ ਤੋਂ ਕੀ ਕਰਦੇ ਸੀ ਰੋਟੀ ਟੁੱਕ ਲੋਕਾਂ ਨੇ ਜਿਹੜੇ ਨਾ ਗੱਡੇ ਪਹੀਏ ਅੱਗ ਲਾਈ ਉਹਦੇ ਅਸੀਂ ਰੋਟੀ ਪਕਾ ਲੈਂਦੇ ਸੀ ਆਟਾ ਉੱਟਾ ਨਾਲ ਚੱਕਿਆ ਸੀ ਆਟਾ ਨਾਲ ਚੱਕਿਆ ਸੀ ਆ ਅਤੇ ਮੀਆਂ ਤਰਲੇ ਤੁਰਲੇ ਮਾਰ ਕੇ ਨਾ ਉੱਥੇ ਅੱਗ ਕੋਲਾਂ 'ਤੇ ਰੱਖਿਆ ਤਵਾ ਤੋਂ ਰੋਟੀ ਪਕਾ ਲੈਂਦੀਆਂ ਸੀਗੀਆਂ ਰੋਟੀ ਪਕਾ ਲੈਂਦੀਆਂ ਸੀ ਕਿੰਨੇ ਕੁ ਦਿਨ ਅੰਦਾਜ਼ਨ ਤੁਸੀਂ ਇਸ ਤਰ੍ਹਾਂ ਟੁਰਦੇ ਰਹੇ ਜਦੋਂ ਆਏ ਨਾ ਹੈਡ ਗੰਡਾ ਸਿੰਘ 'ਤੇ ਅਤੇ ਬਹੁਤ ਦਿਨ ਸੀ ਪਹਿਲਾਂ ਮੀਂਹ ਪੈਂਦੇ ਸੀ ਅਸੀਂ ਰੋਂਦੇ ਕਰਲਾਉਂਦੇ ਰਹੇ ਜਦੋਂ ਅਸੀਂ ਹੈਡ ਗੰਡਾ ਸਿੰਘ 'ਤੇ ਆਏ ਨਾ ਉੱਥੇ ਗੱਡੀ ਲੈਣ ਸੀ ਆਉਂਦੀ ਹੈ ਅਤੇ ਕਾਫਲਾ ਬਹੁਤ ਇਕੱਠਾ ਹੋਇਆ ਪਿਗਾਂ ਵੀ ਲੰਘਿਆ ਕੋਈ ਪਛਾਣ ਕੋਈ ਗੱਡੀ ਲੈਣ 'ਤੇ ਪਛਾਣ ਹਿੰਦੁਸਤਾਨ ਵੱਲੋਂ ਗੱਡੀ ਆਈ ਇੱਕ ਜਿੰਨੇ ਆਦਮੀ ਸੀ ਨਾ ਉੱਥੇ ਇਹਨਾਂ ਲੈਣ 'ਤੇ ਸਭ ਮਰ ਗਏ
ਅਸੀਂ ਕੁਦਰਤ ਨੂੰ ਥੋੜ੍ਹਾ ਵਿਆਹ ਸੀਗੇ ਜਦੋਂ ਗੱਡੀ ਖੇਡੀ ਹੋਈ ਨਾ ਰੇਤ ਇੱਕ ਬਹੁਤ ਸੀਗਾ ਬੈਲ ਉਹ ਗੱਡੀ ਦੇ ਪਹੀਏ ਨਾਲ ਆਇਆ ਅਤੇ ਉੱਥੇ ਗੱਡੀ ਖੜੀ ਹੋ ਗਈ ਫਿਰ ਦੁਨੀਆ ਪਹਿਲਾਂ ਸਭ ਮਰ ਗਈ ਗੱਡੀ ਦੇ ਪਹੀਆ ਨਾਲ ਆ ਕੇ ਅੱਛਾ ਹਾਂ ਗੱਡੀ ਦੇ ਉੱਤੇ ਲਾਈਨ ਦੇ ਉੱਤੇ ਜਿਹੜੇ ਬੰਦੇ ਸੀ ਮਰ ਲੰਘਦੇ ਸੀ ਲਾਈਨ ਹੈਡ ਕੰਡਾ ਸਿੰਘ ਅਤੇ ਜਿਹੜੇ ਆਦਮੀ ਲੰਘਦੇ ਸੀ ਨਾ ਕਹਿੰਦੇ ਲਾਈਨ ਦੇ ਉੱਤੇ ਉਹ ਸਭ ਮਰੇ ਕਈਆਂ ਲੱਤਾਂ ਕੱਟੀਆਂ ਫਿਰ ਤੋਂ ਕੱਟੇ ਆ ਜਿਹੜੇ ਚਿੱਤੜ ਜਿਹੇ ਇਹ ਭੁੜਕਦੇ ਸੀ ਭੁੜਕਦੇ ਇਸ ਤਰ੍ਹਾਂ ਤੁਸੀਂ ਸਾਰਾ ਕੁਝ ਖੁਦ ਦੇਖਿਆ ਖੁਦ ਦੇਖਿਆ ਮੈਂ ਜੇ ਕੱਖੀ ਦੇਖਿਆ ਹਾਂ ਅੱਛਾ ਉਦੋਂ ਅਸੀਂ ਰੋਂਦੇ ਸੀ ਰੋਂਦੇ ਸੀ ਮਰੀ ਮਾਰੀ ਗਈ ਮਾਰੀ ਗਈ ਹਮਲਿਆਂ 'ਚ ਮਰੀ ਕੋਈ ਬਾਰਿਸ਼ਾਂ ਦੇ ਵਿੱਚ ਬਾਰਿਸ਼ਾਂ 'ਚ ਕੋਈ ਹੈਜ਼ੇ ਪੈ ਗਏ ਇਹ ਮੁਸਲਮਾਨ ਲੋਕਾਂ ਮੁਸਲਮਾਨ ਦੀ ਨਾ ਮਰੇ ਪਏ ਆਦਮੀਆਂ ਦੇ ਤੜਾਂ ਲੱਗੀ ਤੜਾਂ ਲੱਗੀ ਤੜਾਂ ਲੱਗੀਆਂ ਤੜਾਂ ਇੱਦਾਂ ਲੱਗੀਆਂ ਸੀ ਤੜਾਂ ਆਦਮੀ ਦੀਆਂ ਏਡੋ 'ਤੇ ਪੈਸੇ ਆਏ ਫੁੱਲੇ ਇਹ ਰਾਹ ਤੁਸੀਂ ਵਹਿੰਦੇ ਆਏ ਹੋ ਸਾਰੇ ਮੰਦਰ ਵਹਿੰਦੇ ਆਏ ਪਾਣੀ ਬਦਬੂ ਮਾਰਦਾ ਸੀ ਲੂ ਲੂ ਪਾਣੀ ਹੋਇਆ ਸੀ ਪਾਣੀ ਬੜਾ ਖਰਾਬ ਸੀ ਮੀਂਹ ਬੜਾ ਪਿਆ ਉਦੋਂ ਬਾਰਿਸ਼ ਫਿਰ ਕਸੂਰ ਵਾਲਾ ਬਾਰਡਰ ਕ੍ਰਾਸ ਕੀਤਾ ਤੁਸੀਂ ਹੈ ਅਸੀਂ ਕਸੂਰ ਪਹੁੰਚੇ ਨਾ ਉੱਥੇ ਅਸੀਂ ਗੱਡੀ 'ਤੇ ਬੈਠੇ ਹਾਂ ਉਸਲੇ ਉੱਥੇ ਛੱਤ ਦੇ ਉੱਤੇ ਜਗ੍ਹਾ ਇੰਨੀ ਭੀੜ ਬਹੁਤ ਸੀ ਉਹ ਸਾਨੂੰ ਅਸੀਂ ਉਤਰੇ ਆਣ ਕੇ ਮੰਡੀ ਹਾਸਲਪੁਰ ਸਾਡੇ ਸ਼ਹੀਦਾਂ ਤੱਕ 87 ਦੇ ਵਿੱਚ ਉੱਥੇ ਅਸੀਂ ਗਏ ਹਾਂ ਉੱਥੇ ਅਸੀਂ ਵਾਹ ਮਹੀਨਾ ਵੀ ਦਿੰਦੇ ਰਹੇ ਹਾਂ ਸਾਡੇ ਆਦਮੀ ਵੀ ਆਏ ਪੜਨ ਲੱਗੇ ਵੀ ਸਾਡੇ ਬਾਕਰ ਵਾਲੇ ਲੋਕ ਕਿੱਥੇ ਬੈਠੇ ਆ ਉਹ ਫਿਰ ਸੰਮੇ ਸੱਸੇਵਾਲ ਦੀ ਇੱਧਰ ਦੀ ਆਪਸ 'ਚ ਆਏ ਫਿਰ ਉਦੋਂ ਮੋਟਰਾਂ ਮੋਟਰਾਂ ਹੈ ਨਹੀਂ ਸੀਗੀਆਂ ਗੱਡੀ ਆਏ ਅਸੀਂ ਦੇਖਿਆ ਵੀ ਇੱਥੇ ਲਾੜੇ ਪਿੰਡ ਦੇ ਬਾਕਰ ਵਾਲੇ ਲੋਕ ਬੈਠੇ ਆ ਫਿਰ ਅਸੀਂ ਉੱਥੋਂ ਫਿਰ ਸਾਡੇ ਘਰ 'ਚ ਨਾ ਇੱਥੇ ਆਏ ਫਿਰ ਇੱਥੇ ਮਿਰਦਾਦ ਮਾਫੀ 'ਚ ਮਿਰਦਾਦ ਮਾਫੀ ਤੁਸੀਂ 47 'ਚ ਹੀ ਆ ਗਏ ਸੀ ਹਾਂ 47 'ਚ ਆ ਗਏ ਸੀ ਹੁਣ ਜਿਹੜਾ ਮਿਰਦਾਦ ਮਾਫੀ ਪਿੰਡ ਹੈ ਇਹਦੇ 'ਚ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਲੋਕ ਬੈਠੇ ਆ ਇੱਥੇ ਤਾਂ ਹੁਣ ਗਿਣੇ ਨਹੀਂ ਆਉਂਦੇ ਬਹੁਤ ਜ਼ਿਆਦਾ ਲੋਕ ਆ ਜਲੰਧਰ ਦੇ ਵੀ ਆ ਅੰਮ੍ਰਿਤਸਰ ਦੇ ਵੀ ਆ ਫਿਰੋਜ਼ਪੁਰ ਦੇ ਵੀ ਆ ਅੱਛਾ ਠੀਕ ਬਰਾਦਰੀਆਂ ਕਿਹੜੀ ਕਿਹੜੀ ਬੈਠੀਆਂ ਇੱਥੇ ਹੁਣ ਹਾਂਜੀ ਇੱਥੇ ਕਿਹੜੀ ਕਿਹੜੀ ਬਰਾਦਰੀਆਂ ਬੈਠੀਆਂ ਨੇ ਮਿਰਦਾਦ ਮਾਫੀ 'ਚ ਅਰਾਈਂ ਬਰਾਦਰੀ ਅਰਾਈਂ ਵੀ ਆ ਸਿਆਲ ਵੀ ਆ ਅਤੇ ਬਸ ਰਾਈ ਜ਼ਿਆਦਾ ਹੈ ਬਾਲੇ ਆ ਰਹੇ ਠੀਕ ਹੈ ਠੀਕ ਇੱਥੇ ਮੁਸਲਿਮ ਸ਼ੇਖ ਵੀ ਲਾ ਗਿਆ ਕਬਰਸਤਾਨ ਵੇਲੀ ਆ ਮੁਸਲਿਮ ਸ਼ੇਖ ਠੀਕ ਬਾਬਾ ਜੀ ਕਦੇ ਜਾ ਕੇ ਆਪਣਾ ਪਿੰਡ ਬਾਕਰ ਵਾਲਾ ਵੇਖਣ ਦਾ ਦਿਲ ਕੀਤਾ ਦਿਲ ਤਾਂ ਕਰਦਾ ਪਰ ਗਏ ਨਹੀਂ ਇਹ ਅੱਛਾ ਠੀਕ ਹੈ ਠੀਕ ਗਏ ਨਹੀਂ ਹਾਂ ਸਾਡੇ ਪਿੰਡ 'ਚ ਆ ਨਾ ਬੈਠੇ ਭਰਾ ਮੇਰੇ ਹਾਜੀ ਫਕੀਰ ਮੁਹੰਮਦ ਸਾਹਿਬ ਇਹਨਾਂ ਨੇ ਕੋਸ਼ਿਸ਼ ਨਾਲ ਸੜਕਾਂ ਪੱਕੀਆਂ ਬਣਾਈਆਂ ਇਹ ਸਾਡਾ ਭਰਾ ਹੁੰਦਾ ਸੀਗਾ ਹਾਜੀ ਇਹ ਮੁਹੰਮਦ ਇਬਰਾਹਿਮ ਸਾਹਿਬ ਫੌਜੀ ਰਿਟਾਇਰ ਹੋਏ ਆ ਸਾਡੇ ਗੁਆਂਢ ਇੱਥੇ ਚੜ੍ਹਦੇ ਪਰ ਰਹਿੰਦੇ ਸੀ ਉਹਨੇ ਕੋਸ਼ਿਸ਼ ਇੰਨੀ ਕੀਤੀ ਸਾਡੇ ਪਿੰਡ ਨੂੰ ਸ਼ਹਿਰ ਨਾਲ ਬਣਾ ਤਾ ਉਹਨੇ ਵੱਡੀ ਨਹਿਰ 'ਤੇ ਸੜਕ ਬਣਵਾਈ ਪੱਕੀ ਮਿੱਟੀ ਪਾਈ ਅਸੀਂ ਸਿਰਤਾ ਚੱਕ ਚੱਕ ਮਿੱਟੀ ਮੈਂ ਸਕੂਲ ਟੀਚਰ ਸੀਗਾ ਅਤੇ ਅਸੀਂ ਚੱਕ ਚੱਕ ਮਿੱਟੀ ਸਿਰਤੇ ਸੀਗਾ ਸਾਨੂੰ ਜਗ੍ਹਾ ਬਣ ਦਿੰਦੇ ਸੀ ਹਾਜੀ ਫਕੀਰ ਮੁਹੰਮਦ ਸਾਹਿਬ ਵੀ ਅਤੇ ਹਾਜੀ ਇਬਰਾਹਿਮ ਸਾਹਿਬ ਵੀ ਅਸੀਂ ਤਾਂ ਮਿੱਟੀ ਬੋਲਦੇ ਹੁੰਦੇ ਸੜਕ ਨਹਿਰ 'ਚ ਪਰਲੀ ਦੀ ਮਿੱਟੀ ਪਾਈ ਅਸੀਂ ਹੌਲੀ ਹੌਲੀ ਫਿਰ ਕੋਈ ਸੁਰੰਗ ਲੱਗ ਗਿਆ ਫਿਰ ਹੌਲੀ ਹੌਲੀ ਪੱਗੀ ਬਣ ਗਈ ਸਾਡੇ ਪਿੰਡ ਦਾ ਬਣਾਉਣਾ ਨਾ ਹਾਜੀ ਇਬਰਾਹਿਮ ਸਾਹਿਬ ਦਾ ਸਿਹਰਾ ਹੈ ਉਹਨੇ ਸਾਡੇ ਪਿੰਡ ਨੂੰ ਅੱਗੇ ਸ਼ਹਿਰ ਨਾਲ ਜੋੜਤਾ ਨੇ ਸਾਡੇ ਪਿੰਡ 'ਚ ਰਿਸ਼ਤਾ ਕੋਈ ਨਹੀਂ ਸੀ ਕਰਦਾ ਛੇਤੀ ਕੀਤੀ ਬਹੁਤ ਦੂਰ ਸੀ ਆ ਕੱਚਾ ਰਸਤਾ ਸੀ ਆ ਨਾ ਰਿਸ਼ਤਾ ਲੈਂਦਾ ਸੀ ਨਾ ਦਿੰਦਾ ਸੀ ਭਾਈ ਹਾਜੀ ਇਬਰਾਹਿਮ ਨੇ ਇੰਨੀ ਕੰਮ ਕੀਤਾ ਇੱਥੇ ਅਤੇ ਸਾਡਾ ਪਿੰਡ ਸ਼ਹਿਰ ਬਣਾ ਦਿੱਤਾ ਬਿਲਕੁਲ ਤੁਹਾਡੇ ਪਿੰਡ ਵਿੱਚ ਆ ਕੇ ਮੇਰਾ ਰੂਹ ਰਾਜ਼ੀ ਹੋਇਆ ਹੈ ਹਾਂ ਤੁਹਾਡੇ ਪਿੰਡ 'ਚ ਆ ਕੇ ਨਾ ਬੜਾ ਪਿੰਡ ਵੇਖ ਕੇ ਬੜਾ ਸੋਹਣਾ ਲੱਗਿਆ ਪਿੰਡ ਔਰ ਇਹੋ ਜਿਹਾ ਪਿੰਡ ਹੈ ਜਿੱਥੇ ਬੰਦੇ ਦਾ ਵਸਣ ਨੂੰ ਦਿਲ ਕਰਦਾ ਮੈਂ ਕਹਿੰਦਾ ਇਹ ਅੱਜ ਫਿਰ ਮੁਸਾਫ ਦੀ ਮਿਹਰਬਾਨੀ ਆ ਕੋਲ ਬੈਠੇ ਮੇਰੇ ਬਿਲਕੁਲ ਠੀਕ ਇਹਨਾਂ ਨੇ ਨਾ ਬੜਾ ਕੰਮ ਕੀਤਾ ਜੀ ਜੀ ਅਤੇ ਸੜਕਾਂ ਬਣਾਈਆਂ ਇਹਨਾਂ ਨੇ ਸਕੂਲ ਬਣਾਏ ਆ ਪ੍ਰਾਈਮਰੀ ਸਕੂਲ ਨਾ ਇੱਥੇ ਫਿਰ ਇੱਥੇ ਹਾਈ ਸਕੂਲ ਮਿਡਲ ਬਣਾਇਆ ਫਿਰ ਹਾਈ ਸਕੂਲ ਬਣਾਇਆ ਇਹਨਾਂ ਨੇ ਇਹ ਸਾਡੇ ਸਕੂਲ 'ਚ
ਹੈਡ ਇੱਥੇ ਵੀ ਹੈਡਮਾਸਟਰ ਹੈ ਅਤੇ ਮੈਂ ਅਲਫਸੋਚ ਵੀ ਪੜ੍ਹਾਉਂਦਾ ਰਿਹਾ ਉੱਥੇ ਵੀ ਸਾਡੇ ਹੈਡਮਾਸਟਰ ਹੈ ਅੱਜ ਵੀ ਮੇਰੇ ਬਿਲਕੁਲ ਠੀਕ ਹੈ ਬਾਬਾ ਜੀ ਬੜੀ ਮਿਹਰਬਾਨੀ ਤੁਹਾਡੇ ਨਾਲ ਗੱਲ ਕਰਕੇ ਸਾਨੂੰ ਬੜੀਆਂ ਨਵੀਆਂ ਗੱਲਾਂ ਦਾ ਪਤਾ ਲੱਗਿਆ ਔਰ ਇਹ ਤਾਰੀਖ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਤੁਹਾਡੇ ਰੰਗੇ ਬਜ਼ੁਰਗਾਂ ਨਾਲ ਗੱਲ ਕਰਕੇ ਤਾਰੀਖ ਨੂੰ ਇੱਕ ਨਵੇਂ ਢੰਗ ਦੇ ਨਾਲ ਰਿਕਾਰਡ ਕੀਤਾ ਜਾਏ ਚਲੋ ਮਿਹਰਬਾਨੀ ਜੀ ਅੱਜ 2 ਦਸੰਬਰ ਹੈ 2018 ਦਿਨ ਹੈਗਾ ਐਤਵਾਰ ਠੀਕ ਹੈ ਜੀ ਚਲੋ ਜੀ ਮਿਹਰਬਾਨੀ ਜੀ ਮਿਹਰਬਾਨੀ ਸ਼ੁਕਰੀਆ ਜੀ